मन पछाण लो अपना घर हेलो हाँ जी हाँ जी हाँ जी सर हाँ जी हाँ जी हाँ जी माँ जी मैं तुहाडे घर आया जी लम्मे पिंड च हाँ जी हाँ जी हरिचंद नंबरदार दा जेड़ा घर सी ना घर ते तुहानू पता ना जिसने तुसीं दस्सिया सी कि वड्डा घर सी हुण इत्थे दो तीन घर बन गए ते ऐ पुराना हिस्सा कुछ बचिया वे जेड़ा मैं तुहानू दिखाण लगा वा ना वो खिड़कियां दरवाजे मतलब कि तुहाडे बुजुर्गां दे हत्थां दे लगे होए ए पिलर तुसीं बाहर चलाए ने अच्छा आ दरवाजे पहचानो हाँ दरवाजे आ बंद करो इत्थे दा हेलो बिल्लियां चुमड़ियां गावानी पाया चिड़िया ने चीक चिहाड़ा थोड़ा जा दसो मतलब की नक्शा सी घर दा पिछे जिदा कमरे किन्ने सागे बरामदा सी सारा दरा दो कोठड़िया दो इधर चार ठीक है अगे पसार ही बड़ा लम्मा अगे बरामदा ही बहुत लम्मा पिलर से बड़ा तगड़ा अच्छा बहुत एडा मोटा पलटा ठीक है नया पौड़िया चढ़िया पहाड़िया इतना पौड़िया अच्छा इतिया चढ़िया घर पक्का सी बाबे सरदार नू मां जी जान दे हो तुहाडे घर दे नाल ही घर सी इन्हां दा मुसलमान था ना इको घर रोशनदान जे है तुहाडे घर दा तू एक भी जी पुरानी निशानी मिली जे रोशनदान थोड़ा बाहर ले जी करो मैदान हां जी इस तरह लगा ही अच्छा ए बरामदे च लगा ही कि लगा ही पिछे कोठड़िया जेडी सब तू पिछे कोठड़िया सन उ रोशनदान लगा सी कमरे जेड़े ठीक हो गया जी हां हां जी हां जी हां जी की सन और जालियां हां जी जालियां भी है सन हां जी नी दुखां दा परगा पुन दे पट्टी वाली चंबे हां रस्ता जाना जाम के मानू जी है प्या है जाना जी ए रस्ता ए वाला ए सानू रस्ता जाम के चीमा जाना तो खरास कित होंगे जिथे मोटरसाइकिल नहीं खलोती इस जगह खरास हों बड़ा अपना पिंड वध फुल गया जी सत्तर अस्सी घर हो गए जे जेड़े उस वेले मतलब बारह चौदह घर सन चार पांच घर सन चौहत्तर साल हो गए तो चौहत्तर ही घर बन गए हर साल ना एक घर खूह कित्थे सी खूह खत्म हो गया जी अस्सलाम वालेकुम जी सत श्री अकाल दोस्तों मैं थोड़ा अपना बिजली मित्र खादम हुसैन अज सांझा पंजाब दी टीम पहुंची है जी पिंड लम्मे
ਜ਼ਿਲ੍ਹਾ ਸਿਆਲਕੋਟ ਤੇ ਤਹਿਸੀਲ ਸੰਭੜਿਆਲ। 1947 ਤੋਂ ਪਹਿਲੇ ਇਸ ਪਿੰਡ ਦੀ ਜਿਹੜੀ ਤਹਿਸੀਲ ਸੀ ਉਹ ਡਸਕਾ ਹੋਇਆ ਕਰਦੀ ਸੀ। ਸੋ ਜੀ ਤੁਸੀਂ ਦੋ ਦਿਨ ਪਹਿਲੇ ਅਸੀਂ ਇੱਕ ਇੰਟਰਵਿਊ ਅਪਲੋਡ ਕੀਤਾ ਬੀਬੀ ਗੁਰਬਚਨ ਕੌਰ ਜੀ ਦਾ, ਜਿਨ੍ਹਾਂ ਦਾ ਪਿਛੋਕੜ ਪਿੰਡ ਸੀ ਪਿੰਡ ਲੰਮੇ, ਤੇ ਉਹਨਾਂ ਦੇ ਜਿਹੜੇ ਦਾਦਾ ਜਾਨ ਸਨ ਉਹਨਾਂ ਦਾ ਨਾਂ ਸੀ ਹਰੀਚੰਦ ਨੰਬਰਦਾਰ। ਸੋ ਉਹਨਾਂ ਨੇ ਦੱਸਿਆ ਕਿ ਇਸ ਪਿੰਡ ਨੂੰ ਵਸਾਉਣ ਵਾਲੇ ਵੀ ਸਾਡੇ ਹੀ ਬਾਬੇ ਸਨ, ਸਾਡੇ ਹੀ ਪਿਓ ਦਾਦੇ ਸਨ। ਬੀਬੀ ਜੀ ਦਾ ਕਹਿਣਾ ਸੀ ਕਿ ਘਰ ਵੇਖਣ ਨੂੰ ਬੜਾ ਜੀ ਕਰਦਾ ਵੇ, ਆਪਣਾ ਪਿੰਡ ਵੇਖਣ ਨੂੰ ਬੜਾ ਜੀ ਕਰਦਾ। ਤੇ ਉਸੇ ਸਿਲਸਿਲੇ ਦੇ ਵਿਚ ਅੱਜ ਅਸੀਂ ਇਸ ਪਿੰਡ ਦੇ ਵਿਚ ਸਾਹਿਬਜ਼ਾਦਾ ਜਨਾਬੇ ਮੁਹਤਰਮ ਮੁਹੰਮਦ ਆਜ਼ਮ ਸਾਬਰ ਸਾਹਿਬ ਦੀ ਕਿਆਦਤ ਦੇ ਵਿਚ ਇਸ ਪਿੰਡ ਦੇ ਵਿਚ ਹਾਜ਼ਰ ਹੋਏ ਹਾਂ, ਤਾਂ ਉਹਨਾਂ ਦੀ ਰਹਿਨੁਮਾਈ ਸਦਕੇ ਕਰਕੇ ਸਾਡੀ ਇਸ ਫੈਮਿਲੀ ਤੱਕ ਰਸਾਈ ਹੋਈ, ਜਿਨ੍ਹਾਂ ਨੂੰ ਇਹ ਘਰ ਅਲਾਟ ਹੋਇਆ 1947 ਤੋਂ ਬਾਅਦ। ਇਸ ਇਲਾਕੇ ਦੇ ਵਿਚ ਬਹੁਤ ਸਾਰੇ ਅਸੀਂ ਇੰਟਰਵਿਊ ਕੀਤੇ। ਸਾਹਿਬਜ਼ਾਦਾ ਮੁਹੰਮਦ ਆਜ਼ਮ ਸਾਬਰ ਸਾਹਿਬ ਦਾ ਵੀ ਬਹੁਤ ਜ਼ਿਆਦਾ ਸ਼ੁਕਰ ਗੁਜ਼ਾਰ ਹਾਂ ਕਿ ਜਦ ਵੀ ਸਾਨੂੰ ਇਸ ਇਲਾਕੇ ਦੇ ਵਿਚ ਕਿਸੇ ਵੀ ਪਿੰਡ ਦੀ ਡਾਕੂਮੈਂਟਰੀ ਬਣਾਉਣ ਦੀ ਲੋੜ ਪਈ ਤਾਂ ਅਸੀਂ ਡਾਇਰੈਕਟ ਉਹਨਾਂ ਨਾਲ ਕਨੈਕਟ ਕੀਤਾ, ਰਾਬਤਾ ਕੀਤਾ। ਸੋ ਉਹਨਾਂ ਨੇ ਸਾਨੂੰ 3 ਜਾਂ 4 ਦਿਨ ਤੋਂ ਬਾਅਦ ਉਸ ਪਿੰਡ ਦੇ ਵਿਚ ਟਾਈਮ ਲੈ ਕੇ ਦੇ ਦਿੱਤਾ। ਸੋ ਕਿਉਂਕਿ ਹਰ ਕਹਾਣੀ ਦੇ ਪਿੱਛੇ ਇੱਕ ਕਹਾਣੀ ਹੁੰਦੀ ਹੈ, ਐਡਾ ਸੌਖਾ ਨਹੀਂ ਕਿਸੇ ਵੀ ਪਿੰਡ ਦੇ ਵਿਚ ਜਾ ਕੇ ਮਤਲਬ ਕੋਈ ਸਾਰੀ ਡਾਕੂਮੈਂਟਰੀ ਬਣਾਉਣਾ। ਲੋਕ ਪੂਰੀ ਤਹਿਕੀਕ ਕਰਦੇ ਨੇ, ਪੂਰੀ ਤਫਤੀਸ਼ ਕਰਦੇ ਨੇ, ਬਈ ਤੁਸੀਂ ਕੌਣ, ਤੁਹਾਡਾ ਮਕਸਦ ਕੀ ਹੈ। ਤੇ ਸਾਡਾ ਮਕਸਦ ਜੀ ਸਿਰਫ ਔਰ ਸਿਰਫ ਪਿਆਰ, ਮੁਹੱਬਤ, ਅਮਨ ਹੈ। ਕਿ ਉਹ ਲੋਕ ਜਿਹੜੇ ਅੱਜ ਵੀ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਯਾਦ ਕਰਕੇ ਰੋ ਰਹੇ ਨੇ, ਤੇ ਉਹਨਾਂ ਨੂੰ ਉਹਨਾਂ ਦਾ ਘਰ ਬੁਆ ਦਿਖਾਇਆ ਜਾਏ, ਉਹਨਾਂ ਦੀ ਜਿਹੜੀ ਤਮੰਨਾ ਹੈ ਉਹ ਪੂਰੀ ਕੀਤੀ ਜਾਏ। ਇਸ ਸਟੋਰੀ ਦੇ ਜਿਹੜੇ ਮੇਨ ਕਰੈਕਟਰ ਨੇ, ਮੇਨ ਹੀਰੋ ਨੇ, ਉਹ ਜਨਾਬ ਸਾਹਿਬਜ਼ਾਦਾ ਮੁਹੰਮਦ ਆਜ਼ਮ ਸਾਬਰ ਸਾਹਿਬ ਨੇ। ਤੇ ਸੋ ਜੀ ਇਸ ਪਿੰਡ ਦੇ ਵਿਚ ਤੁਸੀਂ ਮਾਤਾ ਜੀ ਦੇ ਵੀ ਜ਼ੁਬਾਨੀ ਸੁਣਿਆ, ਜਾਮ ਕੇ ਚੀਮਾ, ਰਿਹਾਨ ਚੀਮਾ, ਬਦੋ ਕੇ ਚੀਮਾ, ਪੁਰਾਣੇ ਕੇ ਚੀਮਿਆਂ ਜੱਟਾਂ ਦਾ ਬੈਲ ਜੀ ਹੈ, ਠੀਕ ਹੈ ਜੀ। ਤੇ ਤਹਿਸੀਲ ਡਸਕਾ ਚ ਸਨ, ਕੁਝ ਪਿੰਡ ਤਹਿਸੀਲ ਡਸਕਾ ਚ ਅੱਜ ਵੀ ਰਹਿ ਗਏ ਤੇ ਕੁਝ ਤਹਿਸੀਲ ਸੰਭੜਿਆਲ ਦੇ ਵਿਚ ਆ ਗਏ। 90 ਦੀ ਦਹਾਈ ਦੇ ਵਿਚ ਤਕਰੀਬਨ ਤਹਿਸੀਲ ਜਿਹੜਾ ਸ਼ਹਿਰ ਸੰਭੜਿਆਲ, ਇਹਨੂੰ ਤਹਿਸੀਲ ਦਾ ਦਰਜਾ ਦੇ ਦਿੱਤਾ ਗਿਆ। ਬਾਕੀ ਦੀ ਗੱਲਬਾਤ ਜੀ ਤੁਸੀਂ ਸਾਡੀ ਡਾਕੂਮੈਂਟਰੀ ਵੇਖੋ, ਸੁਣੋ। ਮਾਤਾ ਜੀ ਦਾ ਅਸੀਂ ਘਰ ਬੁਆ ਦਿਖਾਇਆ, ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਬੱਚੀਆਂ ਖੁੱਚੀਆਂ ਸਨ ਉਹਨਾਂ ਦੇ, ਬਜ਼ੁਰਗਾਂ ਦੀਆਂ ਹੱਥਾਂ ਦੇ ਲੱਗੇ ਹੋਏ ਦਰਵਾਜ਼ੇ, ਖਿੜਕੀਆਂ, ਮਤਲਬ ਉਹ ਸਾਰਾ ਕੁਝ ਦੱਸਿਆ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਜਿਹੜੀ ਕੋਸ਼ਿਸ਼ ਬਹੁਤ ਵਧੀਆ ਲੱਗੇਗੀ। ਇਹਦੇ ਨਾਲ ਹੀ ਪਾਰਟ 2 ਅਸੀਂ ਅਪਲੋਡ ਕਰਾਂਗੇ ਠੀਕ 2-3 ਦਿਨ ਬਾਅਦ। ਬਾਬਾ ਢੂੰਡਾ ਜਿਹੜਾ ਸੀ, ਬਾਬਾ ਢੂੰਡਾ ਸਾਈ, ਉਹਦੇ ਪੋਤਰੇ ਨਾਲ ਮਾਤਾ ਜੀ ਦੀ ਕੀ ਗੱਲਬਾਤ ਹੁੰਦੀ ਹੈ ਉਹ ਸਾਰੀ ਤੁਸੀਂ ਉਹਦੇ ਸੁਣੋਗੇ। ਕੀ ਉਹ ਪੁੱਛਦੇ ਨੇ, ਅੱਗੋਂ ਕੀ ਇਹਨਾਂ ਨੂੰ ਜਵਾਬ ਮਿਲਦੇ ਨੇ। ਬਾਬਾ ਢੂੰਡਾ ਸਾਈ ਵੀ ਬਹੁਤ ਵੱਡਾ ਕਰੈਕਟਰ ਹੋਇਆ, ਗੁਜ਼ਰਿਆ ਜੀ ਇਸ ਇਲਾਕੇ ਦਾ, ਜਿਨ੍ਹਾਂ ਨੇ ਹਰੀਚੰਦ ਨੰਬਰਦਾਰ ਦੇ ਪਰਿਵਾਰ ਨੂੰ ਬਹਾਫਾਜ਼ਤ ਤੋਂ ਇਸ ਪਿੰਡ ਦੇ ਵਿੱਚ ਕੱਢਣ ਦੇ ਵਿੱਚ ਉਹ ਕਾਮਯਾਬ ਹੋਏ, ਤੇ ਪਿੱਛੇ ਮਤਲਬ ਕਿ ਸਮਾਨ ਰਸਦ ਵੀ ਪਹੁੰਚਾਉਂਦੇ ਰਹੇ, ਖਾਣ ਪੀਣ ਦੀ ਚੀਜ਼, ਆਟਾ, ਯੇ ਵੋ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਜੀ। ਗੁਰਬਚਨ ਕੌਰ ਉਹਨਾਂ ਦੀ ਪੋਤਰੀ ਜਿਹੜੀ ਉਸ ਵੇਲੇ 6 ਤੋਂ 7 ਸਾਲ ਦੀ ਸੀ। ਇੱਕ ਮਾਈ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਤੁਸੀਂ ਵੀਡੀਓ ਕਲਿੱਪ ਸੁਣਿਆ, ਤੁਹਾਨੂੰ ਸੁਣਾਇਆ ਥੋੜਾ ਸੁਣਾਇਆ। ਹਾਂ, ਮੈਂ ਵੀ ਦਰਵਾਜ਼ਾ ਬੰਦ ਕਰੀ ਨੈਟਵਰਕ ਨਹੀਂ ਹੋ ਰਿਹਾ, ਸ਼ੂ ਬਣਾਇਆ ਪਿਆ, ਪਤਾ ਹੁੰਦਾ ਮੈਨੂੰ ਵਾਇਸ ਲੈਣ ਦਾ। ਖੋਲੀ ਦਰਵਾਜ਼ਾ, ਲਾਈਟ ਲਾਈਟ ਹੈ, ਲਾਈਟ ਹੈ, ਛਾਤੀ ਤੁਸੀਂ ਚੇਂਜ ਕੀਤੇ ਨੇ, ਫਿਰ ਬਸ ਠੀਕ, ਛਾਤੀ ਵੇਖਣੇ ਸਹੀ ਹੋ ਗਿਆ, ਬਸ ਚੇਂਜ ਹੋ ਗਏ। ਅੱਛਾ, ਹੋਰ ਕੋਈ, ਹੋਰ ਕੋਈ ਨੀ ਪੁਰਾਣੀ, ਬਸ ਇਹ ਚੀਜ਼ਾਂ ਨੇ ਦੋ, ਹੈ ਨਾ, ਜਾਂ ਇਹ ਖਿੜਕੀ ਹੈ, ਇਹ ਖਿੜਕੀ ਵੀ ਪੁਰਾਣੀ ਹੈ, ਇੱਕ ਇਹ ਖਿੜਕੀ ਹੈ ਜੀ ਪੁਰਾਣੀ। ਅੱਛਾ ਜੀ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਜੀ, ਠੀਕ ਹੋ? ਹਾਂਜੀ, ਕੀ ਨਾਂ ਜੀ ਆਪਣਾ? ਮੁਹੰਮਦ ਮੁਸ਼ਤਾਕ। ਤੁਹਾਡੇ ਵਾਲਾ ਸਾਹਿਬ ਦਾ ਨਾਂ? ਮੁਹੰਮਦ ਬਸ਼ੀਰ। ਤੇ ਦਾਦਾ ਜੀ ਦਾ ਨਾਂ ਕੀ ਸੀ? ਇਮਾਮਦੀਨ। ਇਮਾਮਦੀਨ, ਤੁਸੀਂ ਮਤਲਬ ਇੰਡੀਆ ਤੋਂ ਆਏ, ਹੈਨਾ? ਕਿਹੜਾ ਸੀ ਆਪਣਾ ਪਿਛਲਾ ਜ਼ਿਲ੍ਹਾ? ਅੰਬਾਲਾ। ਅੰਬਾਲਾ, ਤੇ ਤਹਿਸੀਲ? ਤਹਿਸੀਲ ਜਗਾਦਰੀ। ਤੇ ਪਿੰਡ ਕਿਹੜਾ ਸੀ ਆਪਣਾ? ਸਲਾਮ ਨਗਰ। ਅੱਛਾ ਅੱਛਾ, ਤੁਸੀਂ ਉੱਥੋਂ ਉੱਠ ਕੇ ਆਏ। ਤੇ ਹਰੀਚੰਦ ਜਿਹੜਾ ਨੰਬਰਦਾਰ ਸੀ ਇਸ ਪਿੰਡ ਦਾ, ਕਿਆ ਪਾਕਿਸਤਾਨ ਬਣਨ ਤੋਂ ਪਹਿਲੇ, ਮਤਲਬ ਤੁਹਾਨੂੰ ਪਤਾ ਨਾ ਇੱਧਰ ਦੇ ਲੋਕ ਉੱਧਰ ਦੇ, ਉੱਧਰ ਦੇ ਲੋਕ ਇੱਧਰ ਹੋਏ, ਤੇ ਇਹ ਘਰ ਤੁਹਾਨੂੰ ਅਲਾਟ ਹੋਇਆ ਤੁਹਾਡੇ ਬਜ਼ੁਰਗਾਂ ਨੂੰ? ਇਹ ਘਰ ਵੱਡਾ ਸੀ ਨਾ? ਵੱਡਾ ਸੀ, ਬਹੁਤ ਵੱਡਾ ਘਰ। ਠੀਕ ਹੈ ਜੀ ਜੀ, ਤੇ ਇਹ ਘਰ ਤੁਹਾਨੂੰ ਅਲਾਟ ਹੋਇਆ, ਤੇ ਥੋੜਾ ਜਿਹਾ ਦੱਸੋ ਮਤਲਬ ਕੀ ਨਕਸ਼ਾ ਸੀ ਘਰ ਦਾ ਪਿੱਛੇ, ਜਿੱਦਾਂ ਕਮਰੇ ਕਿੰਨੇ ਸਨ, ਬਰਾਮਦਾ ਸੀ ਸਾਰਾ? ਦੋ
ਕੋਠੜੀਆਂ ਕੋਠੜੀਆਂ ਦੋ ਇੱਧਰ ਦੋ ਇੱਧਰ ਚਾਰ ਠੀਕ ਹੈ ਅੱਗੇ ਪਸਾਰ ਸੀ ਬੜਾ ਲੰਮਾ ਅੱਗੇ ਬਰਾਂਡਾ ਸੀ ਬਹੁਤ ਲੰਮਾ ਤੇ ਇੱਕ ਪਿੱਲਰ ਸੀ ਬੜਾ ਤਗੜਾ ਅੱਛਾ ਬਹੁਤ ਐਡਾ ਮੋਟਾ ਪਲਟਾ ਠੀਕ ਹੈ ਨਾਲ ਪੌੜੀਆਂ ਚੜੀਆਂ ਪਹਾੜੀਆਂ ਇੱਥੋਂ ਆ ਪੌੜੀਆਂ ਅੱਛਾ ਇੱਥੋਂ ਆ ਚੜੀਆਂ ਘਰ ਪੱਕਾ ਸੀ ਪੱਕਾ ਘਰ ਸੀ ਇੱਟਾਂ ਪੱਕੀਆਂ ਹਾਂ ਅੰਦਰ ਇੱਕ ਦਵਾਰ ਵਿਚ ਕੱਚੀ ਸੀ ਅੱਛਾ ਉਹਨਾਂ ਬਾਹਰ ਲਿਖਿਆ ਪੱਕੀ ਸੀ ਅੰਦਰ ਕੱਚੀ ਅੰਦਰ ਪੱਕੀ ਕੱਚੀ ਇੱਕ ਲਾਈ ਨਾ ਬਾਹਰ ਪੱਕੀ ਲਾਈ ਹਾਂਜੀ ਸਹੀ ਸਹੀ ਤੁਸੀਂ ਹੋਈ ਇੱਧਰ ਨਾਲ ਠੀਕ ਹੈ ਤੇ ਚਾਚੂ ਜੀ ਨਾਂ ਲਿਖਿਆ ਸੀ ਬਾਹਰ ਮੱਥੇ ਤੇ ਨਾ ਹਰੀ ਚੰਦ ਨੰਬਰਦਾਰ ਉਹ ਤੁਸੀਂ ਵੇਖਿਆ ਕਿਤੇ ਲਿਖਿਆ ਟੋਲ ਬਰਾਂਡਾ ਸੀ ਉਹਦੇ ਬਾਲੇ ਜਿਹੜੇ 16 ਫੁੱਟ ਦੇ ਹਾਂ ਅੱਛਾ 16 ਫੁੱਟ ਦਾ ਬਾਲਾ ਇੱਕ 16 ਬਾਲੇ ਇੱਧਰ 16 ਇੱਧਰ ਤੇ ਵਿੱਚ ਪਿੱਲਰ ਇੱਥੇ ਸੀ ਇੱਕ ਇੱਥੇ ਦੇ ਕੋ ਤੇ ਮਤਲਬ ਬੁਰਜੀਆਂ 16 ਫੁੱਟ ਦੇ ਸਹੀ ਹੈ ਉਹ ਗਾਰਡਨ ਮਾਡਲ ਸੁਧੀਰ ਸਨ ਉਹ ਸਨ ਸਹੀ ਹੈ ਅੱਗੇ ਫਿਰ ਉਹਨਾਂ ਨਾ ਉਹ ਦੰਦੇ ਜੇ ਲਾ ਨਾ ਫੱਟੀ ਜਿਹੀ ਉਹਦਾ ਕਢਾਈ ਡਿਜ਼ਾਇਨ ਪਾਏ ਆ ਮੀਨਾ ਕਰੀ ਹੋਈ ਸੀ ਬੜਾ ਬਰੀਕੀ ਨਾਲ ਫੱਟੀ ਤੋੜ ਲੱਗੀ ਸੀ ਆ ਸਾਰੇ ਸਹੀ ਹੈ ਸਹੀ ਹੈ ਠੀਕ ਹੈ ਬਾਕੀ ਇਹ ਘਾਟ ਤੇ ਸੀ ਸੋਹਣਾ ਸੀ ਬਾਕੀ ਇੱਥੇ ਨਾ ਉਹ ਘੋੜੀ ਵਾਲਾ ਬਾਕੀ ਚੰਦ ਨੂੰ ਆਉਂਦੇ ਸਨ ਹਾਂ ਘੋੜੀ ਰੱਖੀ ਘੋੜੀ ਉਹਨੇ ਰੱਖੀ ਅੱਛਾ ਤੁਹਾਨੂੰ ਪਤਾ ਰਕਬਾ ਕਿੰਨਾ ਸੀ ਚਾਚੂ ਜੀ 100 ਕਿਲਾ ਰਕਬਾ ਸੀ ਉਹਦਾ ਹੀ ਸੀ ਸਾਰਾ ਹਾਂ ਹਾਂ ਪਿੰਡ ਅਸਲ ਚ ਲੰਮੇ ਪਿੰਡ ਬਾਦ ਕਰਨ ਵਾਲੇ ਉਹ ਹੀ ਸਨ ਕੋਈ ਹੋਰ ਪੁਰਾਣੀ ਨਿਸ਼ਾਨੀ ਕੋਈ ਤੁਸੀਂ ਜਦ ਇਸ ਘਰ ਵਿਚ ਆਏ ਹੋ ਤੁਹਾਨੂੰ ਮੰਜੀ ਪੀੜੇ ਮਿਲੇ ਆਪਣਾ ਕਿ ਲੁੱਟ ਕੁੱਟ ਸੀ ਉਗੁੱਤ ਨਹੀਂ ਮਤਲਬ ਹੋ ਗਿਆ ਸੀ ਲੋਕੀ ਲੈ ਗਏ ਲੱਦ ਜੋ ਉਹਨਾਂ ਦੇ ਅੱਛਾ ਅੱਛਾ ਲੈ ਗਏ ਇੱਥੋਂ ਜੋ ਪੈਸਾ ਚੁੱਕਣੇ ਬਾਅਦ ਚੋ ਆਏ ਨੇ ਅੱਛਾ ਜਿਹੜੀਆਂ ਕਿੱਲਾਂ ਉਹਨਾਂ ਵਿਚ ਨਾ ਸੋਨੇ ਦੀਆਂ ਪਰੋਈਆਂ ਤੇ ਅੱਬੇ ਹਰਾਂ ਨੇ ਪਤਾ ਲੱਗਾ ਅੱਛਾ ਉਹ ਬਾਅਦ ਚ ਚੰਨ ਆਇਆ ਲਾਗ ਨਾ ਤੋੜੇ ਥੈਲੇ ਪਾਕ ਲੈ ਗਿਆ ਅੱਛਾ ਇਹ ਇਹਨਾਂ ਨੇ ਇੱਕ ਇੱਕ ਦੇ ਗਿਆ ਅੱਛਾ ਉਹਨਾਂ ਕਿਹਾ ਕਿ ਉਹਨਾਂ ਕਿਹਾ ਤੁਸੀਂ ਚੁੱਪ ਕਰ ਦੇ ਵਿਚ ਕੀ ਪਰੋਇਆ ਸੀ ਮੈਂ ਬਾਹਰ ਲੱਕੜੀ ਸੀ ਅੰਦਰ ਸੋਨੇ ਦੀਆਂ ਕਿੱਲੀਆਂ ਉਹ ਆਇਆ ਲਾਕ ਤੇ ਲੈ ਗਿਆ ਉਹਨੇ ਜਾਤ ਲਈ ਇੰਨੀ ਹਾਂ ਗੱਲ ਸੁਣੀ ਲਾਕ ਲੈ ਗਿਆ ਅੱਛਾ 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 ਠੀਕ ਠੀਕ ਕਿੱਲੀਆਂ ਵਿਚ ਸੋਨੇ ਜਿਹੜੀਆਂ ਇਹਨਾਂ ਵੀ ਲਾਗ ਲੈ ਗਿਆ ਚਲੋ ਜੀ ਸਹੀ ਹੋ ਗਿਆ ਮਿਹਰਬਾਨੀ ਇੰਨਾ ਕੰਮ ਹੈ ਇੱਥੇ ਭਾਈ ਬੱਚੇ ਹਾਂਜੀ ਉਹ ਬਾਅਦ ਚ ਆਇਆ ਵੇ ਕਿਉਂਕਿ ਉਹ ਘਰ ਤਿਆਰ ਹੁੰਦਾ ਸੀਗਾ ਉਹਨਾਂ ਬਣਾਇਆ ਨਾ ਰਹਿਣਾ ਸੀ ਬਣਾਇਆ ਬੜੀ ਮੁੱਜਤ ਹੋ ਗਈ ਇਸ ਘਰ ਹਾਂਜੀ ਹੈ ਜੀ ਆਪਣਾ ਐ ਨੀ ਹੁਣ ਇਸ ਘਰ ਦੇ ਮਾਲਕ ਨਾ ਜ਼ਿਲ੍ਹਾ ਅੰਬਾਲਾ ਤੇ ਤਹਿਸੀਲ ਜਗਾਦਰੀ ਤੇ ਪਿੰਡ ਇਸਲਾਮ ਨਗਰ ਉਥੋਂ ਹੈ ਆਪਣਾ ਹੈ ਜੀ ਸਾਡਾ ਮੁਸਲਮਾਨ ਪਰਿਵਾਰ ਨਾ ਜਿਨ੍ਹਾਂ ਨੂੰ ਹਰੀ ਚੰਦ ਨੰਬਰਦਾਰ ਦਾ ਘਰ ਲਾ ਤੋ ਹੈ ਹਾਂ ਬਹਰਲ ਹੁਣ ਪਤਾ ਨੀ ਉਹ ਹਰਿਆਣੇ ਵਿਚ ਹੀ ਆ ਗਿਆ ਨਾ ਹੁਣ ਪਹਿਲੇ ਕਦੀ ਹਾਂ ਅੰਬਾਲਾ ਜੀ ਤਹਿਸੀਲ ਜਗਾਦਰੀ ਪਿੰਡ ਇਸਲਾਮ ਨਗਰ ਉਥੋਂ ਦੇ ਲੋਕ ਆ ਕੇ ਨਾ ਬੈਠੇ ਨੇ ਤੁਹਾਡੇ ਘਰਾਂ ਚ ਤੇ ਆ ਸਾਹਮਣੇ ਘਰ ਏ ਮੈਂ ਤਸਵੀਰਾਂ ਵਗੈਰਾ ਲਈਆਂ ਨੇ ਵੀਡੀਓ ਵਗੈਰਾ ਆਪਣਾ ਬਣਾਈ ਏ ਦਰਵਾਜ਼ੇ ਸਨ ਦੋ ਦਰਵਾਜ਼ੇ ਤੇ ਇੱਕ ਖਿੜਕੀ ਇਹ ਉਹ ਹੀ ਨੇ ਹਾਂ ਪੁਰਾਣੇ ਨੇ ਸਿੱਖਾਂ ਨੇ ਹਾਂ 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 ਸਹੀ ਸਹੀ ਠੀਕ ਠੀਕ ਅੱਛਾ ਪੌੜੀ ਕਿੱਥੇ ਘਰ ਕੀ ਹੁੰਦੀ ਸੀ ਪੌੜੀ ਪੌੜੀ ਜਿੱਥੇ ਬੂਹਾ ਸੀ ਪੌੜੇ ਢਾਛੜੀ ਅੱਛਾ ਉਹ ਢਾਠ ਗਈ ਪੌੜੀ ਢਾਛੜੀ ਇਸ ਜਗ੍ਹਾ ਪੌੜੀ ਹੁੰਦੀ ਸੀ ਇਹ ਵਾਲੇ ਜਗ੍ਹਾ ਨਾ ਇਸ ਜਗ੍ਹਾ ਇੱਥੇ ਪੌੜੀ ਸੀ ਇੱਥੇ ਪੌੜੀ ਸੀ ਠੀਕ ਹੈ ਨਾ ਨਾ ਉਹ ਜਿਹੜਾ ਹਾਂਜੀ ਹਰੀ ਚੰਦ ਨੰਬਰਦਾਰ ਮੱਥੇ ਤੇ ਨਾਂ ਲਿਖਿਆ ਸੀ ਪਰ ਹੁਣ ਉਹ ਨਾਂ ਨਹੀਂ ਰਿਹਾ ਉਹ ਖਤਮ ਹੋ ਗਿਆ ਇਹਨਾਂ ਨੇ ਨਾ ਬਾਅਦ ਚ ਛੱਤ ਵੀ ਚੇਂਜ ਇਹਨਾਂ ਨੂੰ ਕਰਨੇ ਪਏ ਕਿਉਂਕਿ ਤੁਹਾਨੂੰ ਪਤਾ ਪੌਣੀ ਸਦੀ ਬੀਤ ਗਈ ਤੇ ਪਲਸਤਰ ਵੀ ਤੁਸੀਂ ਬਾਅਦ ਚ ਕੀਤਾ ਛੱਤ ਵੀ ਚੇਂਜ ਕੀਤੀ ਇਹਨਾਂ ਨੇ ਹਾਂ ਹਾਂ ਇਹ ਪਰਦਾ ਚਾਚੂ ਜੀ ਕੀਤਾ ਵੇ ਉਸ ਟਾਈਮ ਦਾ ਜਾਂ ਬਾਅਦ ਚ ਕੀਤਾ ਵੇ ਅੱਛਾ ਹੈ ਇਹੋ ਜਿਹੇ ਡਿਜ਼ਾਇਨ ਸੀ ਠੀਕ ਹੈ ਠੀਕ ਹੈ ਸਹੀ ਸਹੀ ਅੱਛਾ ਉਹ ਜਿਹੜੀ ਤੁਸੀਂ ਮਾਈ ਦੱਸਦੇ ਸੋ ਇਸ ਪਿੰਡ ਦੀ ਕੀ ਨਾਂ ਸੀ ਉਹ ਮਾਈ ਜਿਨ੍ਹਾਂ ਦੇ ਵਿਹੜੇ ਜਾ ਕੇ ਤੁਸੀਂ ਖੇਡਣਾ ਜਾਂ ਉਹ ਤੁਸੀਂ ਗੱਲ ਕੀਤੀ ਨਾ ਰਿਕਾਰਡ ਕੀ ਨਾਂ ਸੀ ਮਾਈ ਮੀਰਾ ਤੁਸੀਂ ਸੁਣਿਆ ਨਾ ਫੋਤ ਹੋ ਗਏ ਸਾਡੇ ਤੋਂ ਪਹਿਲਾਂ ਉਹ ਫੋਤ ਹੋ ਗਏ ਨੇ ਜੀ ਫੋਤ ਹੋ ਗਏ ਨੇ ਪਹਿਲੇ ਉਹ ਨੀ ਤੁਸੀਂ ਵੇਖੇ
ਬਾਬੇ ਸਰਦਾਰ ਦਾ ਪੁੱਛਣ ਬਾਬੇ ਸਰਦਾਰ ਅੱਛਾ ਬਾਬੇ ਸਰਦਾਰ ਬਾਬਾ ਸਰਦਾਰ ਜਾਣਦੇ ਸਰ ਬਾਬੇ ਸਰਦਾਰ ਨੂੰ ਮਾਂ ਜੀ ਜਾਣਦੇ ਹੋ ਤੁਹਾਡੇ ਘਰ ਦੇ ਨਾਲ ਹੀ ਘਰ ਸੀ ਉਹਨਾਂ ਦਾ ਮੁਸਲਮਾਨ ਸੀ ਨਾ ਇੱਕੋ ਘਰ ਮੁਸਲਮਾਨ ਹਾਂ ਹਾਂ ਰਿਹਾਨ ਚੀਮੇ ਤੋਂ ਕੀ ਨਾਂ ਸੀ ਜਿਹੜਾ ਕੰਮ ਆਉਂਦਾ ਸੀ ਤੁਹਾਡੇ ਡੇਰੇ ਤੇ ਕਰਨ ਵਾਸਤੇ ਅੱਛਾ ਉਹ ਉਹਨਾਂ ਦਾ ਪੋਤਰਾ ਇੱਕ ਆਇਆ ਵੇ ਗੱਲਬਾਤ ਤੁਹਾਡੇ ਨੇ ਕਰਾਨੇ ਤੁਸੀਂ ਨਾ ਢੂੰਡੇ ਦਾ ਪੋਤਰਾ ਆਇਆ ਜੀ ਜਿਹੜਾ ਸਾਈ ਸੀ ਨਾ ਗੱਲਬਾਤ ਮੈਂ ਕਰਾਉਣਾ ਤੁਹਾਡੀ ਉਹਨਾਂ ਨਾਲ ਇਹ ਸਾਰਾ ਘਰ ਹੁੰਦਾ ਸੀ ਜੀ ਇਹ ਹੁਣ ਨਾ ਦੀਵਾਰ ਤੁਹਾਨੂੰ ਪਤਾ ਲੱਗ ਗਈ ਉਦੋਂ ਪੁਰਾਣੇ ਘਰ ਵੱਡੇ ਅੱਗੇ ਸਿੰਘਾ ਸੀ ਘਰ ਇੱਕੋ ਹੀ ਦੋ ਪਾਰਟੀਸ਼ਨ ਹੋ ਗਿਆ ਹਾਂ ਇਹ ਤਾਂ ਸਾਰਾ ਨਵਾਂ ਬਣਿਆ ਚੇਂਜ ਹੋਇਆ ਦੀਵਾਰ ਤੋਂ ਜਿਹੜਾ ਅਗਲਾ ਸਭ ਵੀ ਨਵਾਂ ਬਣਿਆ ਹਾਂਜੀ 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 ਜੀ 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 ਸਹੀ ਸਹੀ ਅੱਛਾ ਤੇ ਮੈਂ ਅੰਦਰ ਜਾਣਾ ਨਾ ਤੁਹਾਨੂੰ ਦਰਵਾਜ਼ੇ ਵਹਾਵਾਂ ਲੇਕਿਨ ਉੱਥੇ ਸਿਗਨਲ ਪ੍ਰੋਬਲਮ ਆ ਜਾਂਦੀ ਫੋਨ ਕੱਟਿਆ ਜਾਂਦਾ ਮੈਂ ਕੋਸ਼ਿਸ਼ ਕਰਨਾ ਤੁਹਾਨੂੰ ਫੇਰ ਵਹਾਉਣ ਦੀ ਨਾ ਜੇ ਮਸਲਾ ਨਾ ਹੋਇਆ ਤੇ ਇਹ ਵੇਖੋ ਦਰਵਾਜ਼ਾ ਇਹ ਵੇਖੋ ਇਹ ਦਰਵਾਜ਼ਾ ਤੁਹਾਡੇ ਦਾਦਾ ਜੀ ਦੱਸਾਂਗਾ ਜੀ ਸਿਗਨਲ ਪ੍ਰੋਬਲਮ ਆ ਗਈ ਕੋਈ ਨੀ ਉਹ ਵੀਡੀਓ ਤੋਂ ਤੁਸੀਂ ਕਿਹੜਾ ਨੈਟ ਯੂਜ਼ ਕਰਦੇ ਮੇਰਾ ਨਹੀਂ ਜਾਇਜ਼ ਹੋ ਗਿਆ ਅੱਛਾ ਠੀਕ ਹੈ ਛੇ ਸੱਤ ਸਾਲ ਦੀ ਸੀ ਇਹ ਜਿਹੜੀ ਮਾਤਾ ਜੀ ਗੱਲ ਕਰ ਰਹੇ ਬੱਚੇ ਸਨ ਜਦੋਂ ਘਰ ਛੱਡ ਤੇ ਫਿਰ ਉਹਨਾਂ ਨੇ ਯਾਦਾਂ ਦੱਸੀਆਂ ਅੱਛਾ ਕੋਈ ਗੱਲ ਨੀ ਮੈਂ ਵੀਡੀਓ ਬਣਾਈ ਏ ਵੀਡੀਓ ਬਣੀ ਸਾਰੀ ਜੀ ਤੁਹਾਨੂੰ ਸਾਰਾ ਪਿੰਡ ਵਹਾਇਆ ਜਾਏਗਾ ਜਿੱਥੇ ਤੁਹਾਡੀ ਪੈਲੀ ਸੀ ਜਿੱਥੇ ਖੂਹ ਸਨ ਉਹ ਵੀ ਤੁਹਾਨੂੰ ਮੈਂ ਵਹਾਉਣਾ ਹੈ ਠੀਕ ਹੈ ਨਾ ਅੱਛਾ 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 ਠੀਕ ਹੈ ਠੀਕ ਹੈ ਇਹ ਖਾਲਾਰੀ ਜਨਾਬ ਤੁਹਾਡੇ ਘਰਾਂ ਵਿੱਚ ਹੱਸ ਵਸ ਰਹੇ ਨੇ ਜੀ ਨੰਬਰ ਚਾਚਾ ਤੇ ਸਿਰ ਅੱਬਾ ਮੇਰਾ ਹੈ ਹਾਂਜੀ ਚਲੋ ਇਹ ਸਾਰਾ ਘਰ ਜੀ ਇੱਕ ਮੈਂ ਤੁਹਾਨੂੰ ਫੇਰ ਨਾ ਫਰੰਟ ਤੋਂ ਬਹਾਨਾ ਵਾ ਇਹ ਵੇਖਿਆ ਜੀ ਮੈਂ ਇਸ ਵੇਲੇ ਬਿਲਕੁਲ ਸਾਰਾ ਘਰ ਜਿੰਨਾ ਵੀ ਸਾਰਾ ਨਜ਼ਰ ਆ ਰਿਹਾ ਨਾ ਸਾਰਾ ਘਰ ਤੁਹਾਡਾ ਸੀ ਅੱਗੇ ਵੀ ਮਕਾਨ ਬਣ ਗਿਆ ਮਤਲਬ ਦੋ ਭਰਾ ਹੋਣ ਇੱਕ ਭਰਾ ਤਿੰਨ ਚਾਰ ਸਾਲ ਪਹਿਲੇ ਬਣੇ ਸਮਾਨ ਬੜਾ ਸੀ ਨਾ ਦੇ ਪਿੰਡ ਵਾਲੇ ਘੋੜਿਆਂ ਦੇ ਲੱਦ ਕੇ ਆਉਣਾ ਖੜਿਆ ਬੜਾ ਛੱਡ ਕੇ ਗਏ ਸਮਾਨ ਸੋਨੇ ਦੀਆਂ ਕਿੱਲਾ ਸੋਨੇ ਭਰੇ ਸਨ ਹਾਂਜੀ ਸੋਨੇ ਦੇ ਕਿੱਲ ਕਿੱਲਾ ਕੱਪੜੇ ਟੰਗਣ ਵਾਲੇ ਸਾਰਾ ਕੁਝ ਰੈਂਚ ਵੀ ਨਾਲ ਦੇ ਲੈ ਗਏ ਸਨ ਲੱਦ ਕੇ ਘੋੜਿਆਂ ਦੇ ਤੇਲ ਬੜਾ ਖਾਂਦਾ ਪੀਂਦਾ ਘਰ ਸੀ ਉਹਨਾਂ ਨੇ ਪਿੰਡ ਖਾਲਮ ਖਾਲੀ ਲੱਭਾ ਹੈ ਕੋਈ ਮੰਜੀ ਮਤਲਬ ਪਤਾ ਹੋਏ ਪਰ ਚੀਜ਼ਾਂ ਕੋਈ ਨਹੀਂ ਸਨ ਹੈ ਸਾਰਾ ਲੱਦ ਲੁੱਦ ਕੇ ਤੁਹਾਡੇ ਆਉਣ ਤੋਂ ਪਹਿਲੇ ਲੁੱਟ ਘੁੱਟ ਹੋ ਗਈ ਸੀ ਲੱਕੜ ਦੇ ਦਰਵਾਜ਼ੇ ਸਨ ਰੋਸ਼ਨ ਦਾਨ ਜੇ ਇਹ ਤੁਹਾਡੇ ਘਰ ਦਾ ਇੱਕ ਇਹ ਵੀ ਜੀ ਪੁਰਾਣੀ ਨਿਸ਼ਾਨੀ ਮਿਲੀ ਜੇ ਰੋਸ਼ਨ ਦਾਨ ਥੋੜਾ ਬਾਹਰ ਲੈ ਜੀ ਕਰੋ ਮੈਦਾਨ ਇਸ ਤਰ੍ਹਾਂ ਲੱਗਾ ਸੀ ਅੱਛਾ ਇਹ ਬਰਾਮਦੇ ਚ ਲੱਗਾ ਸੀ ਕਿੱਥੇ ਲੱਗਾ ਸੀ ਪਿੱਛੇ ਕੋਠੜੀਆਂ ਸਨ ਇਹ ਜਿਹੜੀ ਸਭ ਤੋਂ ਪਿੱਛੇ ਕੋਠੜੀਆਂ ਸਨ ਉੱਥੇ ਰੋਸ਼ਨਦਾਨ ਲੱਗਾ ਸੀ ਨਿੱਕੇ ਕਮਰੇ ਜਿਹੜੇ ਹਨ
ਠੀਕ ਹੋ ਗਿਆ ਜੀ ਪੁਰਾਣਾ ਹਾਂਜੀ ਹਾਂਜੀ ਕੀ ਸਨ ਹੋਰ ਜਾਲੀਆਂ ਹਾਂਜੀ ਜਾਲੀਆਂ ਵੀ ਹੈ ਸਨ ਹਾਂਜੀ ਰਸੋਈ ਕਿਚਨ ਆਪਣਾ ਹਾਂਜੀ ਛੜੀ ਹੁਣ ਚਾਚੀ ਹੋਰਾਂ ਨੇ ਸਾਡੀ ਹੈਗੀ ਰਸੋਈ ਸਾਡੀ ਹੈਗੀ ਉਹਨੂੰ ਰਸੋਈ ਆਉਂਦਾ ਜਿਹੜਾ ਵਿੱਚ ਕਮਰਾ ਪੁਰਾਣੀ ਪੁਰਾਣੀ ਨਾ ਪੁਰਾਣੀ ਤੇ ਨਹੀਂ ਨਾ ਰਹੀ ਰਸੋਈ ਨਹੀਂ ਉਹ ਕਮਰਾ ਜਿਹਾ ਛੋਟਾ ਨਾ ਉਹਨੂੰ ਰਸੋਈ ਆਉਂਦੇ ਅੱਛਾ ਅੱਛਾ ਕਿਚਨ ਠੀਕ ਉਹ ਦੁਬਾਰਾ ਤੁਸੀਂ ਬਣਾਈ ਉਹ ਹੋਈ ਹੈ ਉਹ ਹੈ ਜੇ ਜਿਹਨੂੰ ਰਸੋਈ ਸੀ ਨਾ ਚਾਚੀ ਹੋਈ ਹੈ ਤੇ ਲੇਵੇ ਛੱਤ ਬਦਲੀ ਬਣਾਇਆ ਦੁਬਾਰਾ ਹੋਈ ਨੇ ਸਾਰਾ ਦੁਬਾਰਾ ਹੋਈ ਅੱਛਾ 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 ठीक है ठीक चलो चलो कोई चलो सही है हाँ हाँ अच्छा गल सुनो चाचू जी उन्होंने दिल कर अपना आके घर बुआ वेखन ਤੁਹਾਡੇ ਵੱਲੋਂ ਕੋਈ ਵੈਲਕਮ ਹੋਏਗਾ ਉਹ ਭਗਤ ਕਰੋ ਮਤਲਬ ਚਾਹ ਹੋਏਗਾ ਤੁਹਾਨੂੰ ਖੁਸ਼ੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਸਨ ਸਹੀ ਸਹੀ ਆਪਣਾ ਆ ਕੇ ਵੇਖ ਲੈਣਾ ਹੈ ਨਾ ਹਾਂਜੀ ਅੱਛਾ ਮੈਂ ਕਰਾਉਂਦਾ ਜੀ ਗੱਲ ਚਲੋ ਜੀ ਵਧੀਆ ਹੁਣ ਮੈਂ ਦੂਸਰੇ ਹਿੱਸੇ ਚ ਜਾ ਰਿਹਾ ਜੀ ਦੂਸਰਾ ਜਿਹੜਾ ਘਰ ਸੀ ਨਾ ਤੁਹਾਡਾ ਠੀਕ ਹੈ ਨਾ ਹੁਣ ਇਹ ਗਲੀ ਏ ਗਲੀ ਤੇ ਪੁਰਾਣੀ ਹੈ ਨਾ ਇਹ ਚੌਂਕ ਇਹ ਚੌਕ ਤੁਹਾਡੇ ਘਰ ਦੇ ਸਾਹਮਣੇ ਕਿਉਂਕਿ ਉਸ ਵੇਲੇ ਹੋ ਸਕਦਾ ਇੱਥੇ ਨਾਲ ਰਿਹਾਇਸ਼ ਹੋਇਆ ਮੈਦਾਨ ਸੀ ਇਸ ਪਾਸੇ ਛੱਪੜ ਸੀ ਜਿੱਧਰ ਮੈਂ ਇਸ਼ਾਰਾ ਕਰ ਰਿਹਾ ਖਰਾਸ ਹਾਂ ਕਿਹੜਾ ਰਸਤਾ ਜਾਂਦਾ ਜਾਮ ਕੇ ਚੀਮਾ ਨੂੰ ਜੀ ਇਹ ਪਿਆ ਇਹ ਜਾਂਦਾ ਜੀ ਇਹ ਹੈ ਰਸਤਾ ਇਹ ਵਾਲਾ ਇਹ ਸਾਨੂੰ ਰਸਤਾ ਜਾਮ ਕੇ ਚੀਮਾ ਜਾਂਦਾ ਤੇ ਖਰਾਸ ਕਿੱਥੇ ਹੁੰਦਾ ਸੀ ਚਾਚੂ ਜੀ ਜਿੱਥੇ ਮੋਟਰਸਾਈਕਲ ਨੀ ਖਲੋਤੀ ਇਸ ਜਗ੍ਹਾ ਖਰਾਸ ਹੁੰਦਾ ਹੈ ਉਹ ਬੜਾ ਆਪਣਾ ਪਿੰਡ ਵੱਧ ਫੁੱਲ ਗਿਆ ਜੀ ਸੱਤਰ ਅੱਸੀ ਘਰ ਹੋ ਗਏ ਜੀ ਜਿਹੜੇ ਉਸ ਵੇਲੇ ਮਤਲਬ 12-14 ਘਰ ਸਨ ਚਾਰ ਪੰਜ ਘਰ ਸਨ ਚੁਹੱਤਰ ਸਾਲ ਹੋ ਗਏ ਤੇ 74 ਹੀ ਘਰ ਬਣ ਗਏ ਹਾਂ ਹਰ ਸਾਲ ਨਾ ਇੱਕ ਘਰ ਖੂਹ ਕਿੱਥੇ ਸੀ ਖੂਹ ਖੂਹ ਖਤਮ ਹੋ ਗਿਆ ਜਿਹੜਾ ਅੰਦਰਲਾ ਖੂਹ ਸੀ ਉਹ ਹੈ ਤੁਸੀਂ ਦੱਸ ਰਹੇ ਹੋ ਉਹ ਇਸ ਗਲੀ ਚ ਖੂਹ ਸੀ ਉੱਥੇ ਹੁਣ ਮਕਾਨ ਬਣ ਗਏ ਆ ਗਿਆ ਜੇ ਠੀਕ ਹੈ ਬਾਬਾ ਜੀ ਦੱਸੋ ਆਪਣੇ ਬਾਰੇ ਕੀ ਨਾਂ ਆਪਣਾ ਨਾਜ਼ਰ ਮਸੀਹ ਨਾਜ਼ਰ ਮਸੀਹ ਤੇ ਤੁਹਾਡੇ ਵਾਲਦ ਸਾਹਿਬ ਦਾ ਨਾਂ ਮੁਰਾਦ ਮਸੀਹ ਮੁਰਾਦ ਮਸੀਹ ਤੇ ਦਾਦੇ ਦਾ ਦਾਦੇ ਨਾਂ ਜਿਹਨਾਂ ਕੇ ਰੱਖਿਆ ਨਾਂ ਦੱਸਿਆ ਢੂੰਡਾ ਢੂੰਡਾ ਅੱਛਾ ਅੱਛਾ ਢੂੰਡਾ ਢੂੰਡਾ ਤੁਹਾਡਾ ਦਾਦਾ ਸੀ ਦਾਦਾ ਸਾਡਾ ਹਾਂ